ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਦਲਜੀਤ ਤਰੇੜਵਾਂ ਤਸਵੀਰ ਪੰਜਾਬ ਦੀ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਕਪੂਰਥਲਾ ਦੇ ਬਹੁਤ ਹੀ ਖੂਬਸੂਰਤ ਪਿੰਡ ਸਖਾਣੀ ਵਿਖੇ, ਜਿਹੜਾ ਕਿ ਕਪੂਰਥਲਾ ਤੋਂ ਲਗਭਗ 15 ਕਿਲੋਮੀਟਰ ਅਤੇ ਕਾਲਾ ਸੰਘਿਆਂ ਤੋਂ 2 ਕਿਲੋਮੀਟਰ ਦੂਰੀ 'ਤੇ ਹੈ। ਅਸੀਂ ਅੱਜ ਤੁਹਾਨੂੰ ਇੱਥੇ ਪੀਰ ਦੁੱਲੋ ਸ਼ਾਹ ਜੀ ਦੀ ਮਜ਼ਾਰ 'ਤੇ ਮੇਲਾ ਦਿਖਾਵਾਂਗੇ। ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਇਸ ਮੇਲੇ ਦੀਆਂ ਕੁਛ ਝਲਕੀਆਂ ਜੀ। ਹੁਣ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਵਿਲੀਅਮ ਭੱਟੀ ਜੀ, ਜਿਹੜੇ ਕਿ ਇਸ ਦਰਬਾਰ ਦੇ ਮੁੱਖ ਸੇਵਾਦਾਰ ਹਨ। ਜੈ ਪੀਰਾਂ ਦੀ ਜੀ। ਜੈ ਪੀਰਾਂ ਦੀ। ਵਿਲੀਅਮ ਜੀ, ਤੁਸੀਂ ਕਦੋਂ ਤੋਂ ਇੱਥੇ ਸੇਵਾਦਾਰ ਕਰ ਰਹੇ ਹੋ? ਮੈਨੂੰ ਵੀਰ ਜੀ ਕਰੀਬ 19 ਸਾਲ ਹੋ ਚੱਲੇ ਆਪਣੇ ਹੱਥੀਂ ਸੇਵਾ ਕਰਦਿਆਂ ਨੂੰ। ਮੇਰੇ ਤੋਂ ਪਹਿਲਾਂ ਮੇਰੇ ਵੱਡੀ ਵੀਰ NRI ਵੀਰ ਚੱਲ ਗਿਆ, ਬਾਹਰ ਚੱਲ ਗਿਆ, ਉਹ ਸੇਵਾ ਕਰਦੇ ਰਹੇ ਆ। ਉਹਨਾਂ ਤੋਂ ਬਾਅਦ 'ਚ ਡਿਊਟੀ ਮੇਰੀ ਲੱਗ ਗਈ, ਸਰਕਾਰਾਂ ਨੇ ਡਿਊਟੀ ਮੇਰੀ ਲੱਤ ਸੇਵਾ ਦੀ। ਅਤੇ ਇਹ ਮੇਲਾ ਤੁਸੀਂ ਕਿੰਨੇ ਕੁ ਚਿਰ ਤੋਂ ਮਨਾ ਰਹੇ ਹਾਂ ਜੀ? ਤੁਹਾਨੂੰ ਜਿੱਦਾਂ ਮੈਂ ਦੱਸਿਆ ਕਿ 19-20 ਸਾਲ ਮੈਨੂੰ ਹੋ ਗਏ ਆ, ਮੇਰੇ ਤੋਂ ਪਹਿਲਾਂ ਮੇਰੇ ਵੱਡੇ ਵੀਰ ਜਿਹੜੇ ਉਹ ਮਨਾਉਂਦੇ ਰਹੇ ਆ। ਮੇਰੀ ਸੁਰਤ ਵਿੱਚ ਕਰੀਬ ਕੁ 25 ਸਾਲ ਲਗਭਗ ਹੋ ਚੱਲੇ ਆ। ਇਹਦੇ ਵਿੱਚ ਸਾਰਾ ਪਿੰਡ ਰਲ ਕੇ ਮਨਾਉਂਦਾ, ਪਿੰਡ ਦਾ ਵੀ ਪੂਰਾ ਸਾਰੇ ਪਿੰਡ ਦਾ ਪੂਰਾ ਯੋਗਦਾਨ ਆ, ਸਾਰੇ NRI ਵੀਰ ਆ, ਸਾਰਾ ਨਗਰ ਰਲ ਕੇ ਮੇਲਾ ਦਾਤਾ ਜੀ ਦਾ ਕਰਾਉਂਦਾ ਆ। ਠੀਕ ਆ ਜੀ, ਪੂਰੇ ਗ੍ਰਾਮ ਪੰਚਾਇਤ ਦੀ ਸਹਿਯੋਗ ਨਾਲ ਤੁਸੀਂ ਇਹ ਮੇਲਾ ਕਰਵਾਉਂਦੇ ਆ। ਬਿਲਕੁਲ। ਅੱਜ ਇੱਥੇ ਕੌਣ ਕੌਣ ਕਲਾਕਾਰ ਪਹੁੰਚ ਰਹੇ ਆ? ਅੱਜ ਕਵਾਲ ਆ ਰਿਹਾ ਜੀ, ਹਰਮੇਸ਼ਰ ਸ਼ੀਲਾ ਜੀ, ਪਰਵੇਜ਼ ਖਾਨ ਜੀ, ਸੁਹੋਤਾ ਕਵਾਲ ਆ ਰਿਹਾ, ਔਰ ਆਪਣੇ ਇੱਕ ਸਿੰਗਰ ਹੋਰ ਆ ਰਿਹਾ, ਮੈਂ ਉਹਨਾਂ ਨਾਂ ਨਹੀਂ ਜਾਣਦਾ, ਉਹਨਾਂ ਨੇ ਆਉਣਾ ਮਤਲਬ ਦੱਸਿਆ ਨਹੀਂ ਮੈਨੂੰ ਕਦੋਂ ਆ ਰਹੇ ਆ, ਸ਼ਾਮਿਲ ਹੋ ਰਿਹਾ ਆਪਣੇ ਦਾਤਾ ਜੀ ਦੇ ਮੇਲੇ ਵਿੱਚ। ਠੀਕ ਆ ਜੀ, ਅਸੀਂ ਚਲੋ ਤੁਹਾਡਾ ਤੁਹਾਡੇ ਕੋਲ ਵੀ ਟਾਈਮ ਬਹੁਤ, ਹੋਰ ਵੀ ਤੁਸੀਂ ਰੁਝੇਵੇਂ ਆ ਤੁਹਾਡੇ, ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਬਹੁਤ ਬਹੁਤ ਸਾਡੇ ਲਈ ਟਾਈਮ ਕੱਢਿਆ। ਤਸਵੀਰ ਪੰਜਾਬ ਦੀ ਚੈਨਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜੀ। ਜੈ ਪੀਰਾਂ ਦੀ। ਥੈਂਕ ਯੂ, ਧੰਨਵਾਦ ਜੀ, ਬਹੁਤ ਬਹੁਤ। ਹਾਂਜੀ ਦੋਸਤੋ, ਆਪਣੇ ਦਾਤਾ ਹਜ਼ੂਰ ਪੀਰ ਦਾਤਾ ਸ਼ਕਲਮ ਦੁੱਲੋ ਸ਼ਾਹ ਜੀ ਦੀ ਦਰਬਾਰ 'ਤੇ ਅੱਜ ਸਟੇਜ ਸ਼ਿੰਗਾਰੀ ਗਈ ਆ, ਬਹੁਤ ਵਧੀਆ ਸਟੇਜ ਲੱਗੀ ਆ। ਇੱਥੇ ਹੁਣ ਸਾਰੇ ਫਨਕਾਰ ਅਤੇ ਹੋਰ ਕਵਾਲ ਆਪਣਾ ਫਨ ਦਾ ਮੁਜ਼ਾਹਰਾ ਕਰਨਗੇ। ਸਾਹਮਣੇ ਤੁਸੀਂ ਦੇਖ ਸਕਦੇ ਆ ਪੀਰ ਹਜ਼ਰਤ ਗੌਂਸ ਪਾਕ ਜੀ, ਪੀਰਾਂ ਦੇ ਪੀਰ ਜਿਹੜੇ ਆ, ਉਹਨਾਂ ਦੀ ਵੀ ਫੋਟੋ ਲੱਗੀ ਹੋਈ ਆ, ਜਿਨ੍ਹਾਂ ਦੇ ਦੀਦਾਰ ਤੁਹਾਨੂੰ ਆਮ ਹੀ ਹੁੰਦੇ ਆ। ਅਤੇ ਅੱਜ ਪੀਰਾਂ ਦੀ ਮਿਹਰ ਨਾਲ ਬਹੁਤ ਵਧੀਆ ਇੱਥੇ ਮੇਲੇ ਦਾ ਆਗਾਜ਼ ਹੋਇਆ ਹੈ। ਬਾਕੀ ਹੁਣ ਅੱਗੇ ਹੋਰ ਤੁਹਾਨੂੰ ਦਾਤਾ ਜੀ ਦਰਬਾਰ ਦੀ ਝਲਕੀਆਂ ਦਿਖਾਈਆਂ। ਇਹ ਹਨ ਜੀ ਸਾਡੇ ਸਖਾਣੀ ਪਿੰਡ ਦੇ ਲੰਬੜਦਾਰ ਜੀ। ਲੰਬੜਦਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤਸਵੀਰ ਪੰਜਾਬ ਦੀ ਚੈਨਲ ਵੱਲੋਂ। ਤੁਹਾਨੂੰ ਬਹੁਤ ਬਹੁਤ ਧੰਨਵਾਦ। ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਹਾਂਜੀ ਹਾਂਜੀ, ਥੈਂਕ ਯੂ ਜੀ, ਬਹੁਤ ਬਹੁਤ ਵਧੀਆ। ਤੁਹਾਡੇ ਪਿੰਡ ਨੇ ਇਹ ਕਾਫੀ ਉਪਰਾਲਾ ਕੀਤਾ ਵਾ, ਇਹਦੇ ਵਿੱਚ ਸਾਰੇ ਪਿੰਡ ਦਾ ਹੀ ਸਹਿਯੋਗ ਆ? ਸਾਰੇ ਪਿੰਡ ਦਾ, NRI ਵੀਰਾਂ ਦਾ, ਸਾਰਿਆਂ ਦਾ ਸਹਿਯੋਗ ਆ। ਠੀਕ ਆ ਜੀ, ਅਤੇ ਇਹ ਮੇਲਾ ਮਤਲਬ ਕਾਫੀ ਪੁਰਾਣਾ ਮੇਲਾ ਇਹਨੂੰ ਕਹਿੰਦੇ? ਠੀਕ ਆ ਜੀ, ਠੀਕ ਆ ਜੀ। ਲੰਬੜਦਾਰ ਸਾਹਿਬ, ਤੁਸੀਂ ਬਹੁਤ ਬਿਜ਼ੀ ਆ ਅੱਜ, ਚਲੋ ਫਿਰ ਬਹੁਤ ਬਹੁਤ ਧੰਨਵਾਦ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਆਉਣ ਵਾਲੀਆਂ ਸੰਗਤਾਂ ਲਈ ਇੱਥੇ ਲੰਗਰ ਭੰਡਾਰੇ ਤਿਆਰ ਹੋ ਰਹੇ ਆ। ਹਾਂਜੀ ਦੋਸਤੋ, ਪੀਰਾਂ ਦੇ ਦਰਬਾਰ ਵਿੱਚ ਗੁਲਾਮ ਮਸਕੀਨ ਸ਼ਾਹ ਕਾਦਰੀ ਜੀ, ਜਿਹੜੇ ਕਿ ਨੂਰ ਮਹਿਲ ਦਰਬਾਰ ਤੋਂ ਪਹੁੰਚੇ ਨੇ, ਉਹ ਮੇਲੇ ਦੇ ਵਿੱਚ
ਆਪਣੇ ਦਰਸ਼ਨ ਦੀਦਾਰ ਦੇਣਗੇ। ਆ ਜਿੱਦਾਂ ਤੁਸੀਂ ਗੱਡੀ ਦੇ ਪਿੱਛੇ ਲਿਖਿਆ ਦੇਖ ਰਹੇ ਹੋ, ਰੋਜ਼ਾ ਨੂਰ ਮਹਿਲ ਸ਼ਰੀਫ ਤੋਂ ਪਹੁੰਚੇ ਨੇ ਸਾਈਂ ਜੀ। ਨਾਲ ਸਾਈਂ ਜੀ ਦਾ ਸਵਾਗਤ ਕੀਤਾ ਜਾ ਰਿਹਾ, ਸਾਰੇ ਸੇਵਾਦਾਰ ਉਹਨਾਂ ਦਾ ਭਰਵਾਂ ਸਵਾਗਤ ਕਰ ਰਹੇ ਆ। ਸੰਗਤ ਜੀ, ਇਹ ਪੀਰ ਦਾਤਾ ਸ਼ਕਲਮ ਦੁੱਲੋ ਸ਼ਾਹ ਜੀ ਦੀ ਮੇਨ ਮਜ਼ਾਰ ਹੈ। ਅੰਦਰ ਹੁਣ ਸਾਈਂ ਜੀ ਵੱਲੋਂ ਚਾਦਰ ਦੀ ਰਸਮ ਚੱਲ ਰਹੀ ਹੈ, ਹੁਣ ਪੀਰਾਂ ਦੇ ਚਾਦਰ ਚੜ੍ਹਾਈ ਜਾਵੇਗੀ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਮੇਲੇ ਦੀ ਰੌਣਕ ਨੂੰ ਵਧਾ ਰਹੀਆਂ ਹਨ। ਬਹੁਤ ਦੂਰੋਂ ਦੂਰੋਂ ਸੰਗਤਾਂ ਆਪਣੀਆਂ ਮੁਰਾਦਾਂ ਲੈ ਕੇ ਪੀਰਾਂ ਦੀ ਬਾਜ਼ਾਰ ਤੇ ਪਹੁੰਚੀਆਂ ਹਨ। ਇਹਨਾਂ ਸੰਗਤਾਂ ਦੀਆਂ ਮੁਰਾਦਾਂ ਜਿਨ੍ਹਾਂ ਦੀਆਂ ਪੂਰੀਆਂ ਹੋਈਆਂ ਹਨ, ਉਹ ਆਪਣੇ ਸੁੱਖਣਾ ਦੀ ਚਾਦਰ ਚੜ੍ਹਾ ਰਹੀਆਂ ਹਨ ਤੇ ਪੀਰਾਂ ਦੀ ਚੌਂਕੀ ਕਰ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਲੰਗਰ ਭੰਡਾਰਾ ਇੱਥੇ ਅਟੁੱਟ ਵਰਤਾਇਆ ਜਾ ਰਿਹਾ। ਦੋਸਤੋ, ਇਹ ਆ ਪੰਜਾਬ ਦੀ ਅਸਲ ਤਸਵੀਰ। ਤੁਸੀਂ ਜਿਵੇਂ ਦੇਖ ਰਹੇ ਹੋ, ਸਾਰੇ ਧਰਮਾਂ ਦੇ ਲੋਕ ਮੇਲੇ ਤਿਉਹਾਰ ਰਲ ਮਿਲ ਕੇ ਮਨਾਉਂਦੇ ਹਨ। ਕੋਈ ਵੀ ਨਸਲ, ਰੰਗ, ਭੇਤ, ਜਾਤ ਪਾਤ ਦਾ ਇੱਥੇ ਵਖਰੇਵਾਂ ਜਾਂ ਭੇਦਭਾਵ ਨਹੀਂ ਕੀਤਾ ਜਾਂਦਾ। ਇਹ ਜੋ ਖਿਲਾਰੇ ਪਾਏ ਹੋਏ ਹਨ, ਇਹ ਪੋਲੀਟੀਕਲ ਲੋਕਾਂ ਨੇ ਹੀ ਪਾਏ ਹੋਏ ਹਨ ਤਾਂ ਕਿ ਉਹ ਆਪਣੀਆਂ ਵੋਟਾਂ ਜਾਂ ਹੋਰ ਆਪਣੇ ਕਾਰੋਬਾਰ ਚਲਾ ਸਕਣ। ਆਓ ਅਸੀਂ ਇਹਨਾਂ ਤੋਂ ਬਚ ਕੇ ਰਹੋ ਅਤੇ ਆਓ ਅਸੀਂ ਅਰਦਾਸ ਕਰੀਏ ਕਿ ਸਾਡੇ ਪੰਜਾਬ ਦੇ ਲੋਕ ਇਸੇ ਤਰ੍ਹਾਂ ਹੀ ਰਲ ਮਿਲ ਕੇ ਮੇਲੇ ਤਿਉਹਾਰ ਮਨਾਉਂਦੇ ਰਹਿਣ ਅਤੇ ਪੰਜਾਬ ਨੂੰ, ਤਰੱਕੀ ਨੂੰ ਅੱਗੇ ਲੈ ਕੇ ਜਾਈਏ।